Like the video, subscribe to the channel and press the bell icon for latest video update. Game है MLA बन गया तब तू ही लोक शिप के नहीं शराब करने ली करांधियां छत्तां दे अपने करांधियां कोठियां उते ये पट्ठियां लाउणी ये सो तक बोल जंदे आ तो ताड़ियां बजदियां ने नारे बजदे आ फलाना जिंदाबाद आ जिंदाबाद शराब करदे ने बेचदे ने सरकार दे मालिए नूं इहदे नाल चूना लगदा है पर वो जो आप अपने हल्के के जो विधायक है पंजाब भर च वो एक गल बार चिंतित नहीं होंगे कि साड़ी सरकार आ नुकसान हो रहा वो अपने वोट बैंक खुश कर ली जे अपने वोटां नूं खुश कर ले शराब की भट्ठी वाले नूं फड़ लैंदा जां जिहदा तुसीं जिक्र कीता कि इहो जिहे जिहड़े कैन उहनूं कहा जांदा शराब दे उपर एक कैन वो फड़ ले जांदे आ मैं लफ्ज़ भुल गया यस यस हां हां करो फड़े जांदे आ उस वे घंटी खड़का नशा शराब तस्कर जरा जरा एम एल ए फौरी तौर पर अपने हल्के के एस एच ओ डी एस पी जो लोड़ पे वे पद्धर च हो एस एस पी भी अपने कहन जाता जो मेरे बंदे आ उन्होंने छड़ दौ कि यह जी समाजिक बुराई आ जो कोड आन अं गलों लाना किस तरह लथूगा सरकार पूरी मजबूत हो हेठली पिंड की जी इकाई है पंचायत सरपंच तक उन्होंने जिम्मेवारियां फिक्स कर दी जाए जे पिंड शराब निकली जा विकी तो जे कोई दोषी फड़िया गया तो जो सरपंच आ जी उतो की ग्राम पंचायत आ जे सत्त मैंबर आ दस आई बराबर के जिम्मेवार हो गए। दर्शकों एक खबर है अमृतसर तरन तारण जिले ते बटाला च जहरीली शराब पीण नाल 43 मौतां ये अनफॉर्चुनेट उन्हां 43 सज्जणां विच्चों कुछ सज्जणां दीआं फोटोआं हैगीआं जिहड़े गरीब घरां दे आगे कोई नौकरी नहीं कोई रुजगार नहीं अपना शौक पूरा करन लई सब तो घटिया तो जहरीली शराब पीते हैगे आ। ये खबर हैगी जिवें तुहानूं दस्सिआ अमृतसर तो टांगरा तरन तारण ते बटाला विच जहरीली शराब पीण नाल 43 व्यक्तियों की मौत हो गई है। बड़ी एक हैरानी की गल है ये महकमा एक्साइज एंड टैक्सेशन मुख्यमंत्री साहब के डायरैक्ट अंडर हैगा जे वो महकमा जिहड़ा मुख्यमंत्री साहब रोल करते हैं उस महकमे विच इतनी ढिल होवे एक बहुत हैरानी की कारण है। यदा मतलब भी जिहड़े पुलिस अथॉरिटीज़ या एडमिनिस्ट्रेटिव अथॉरिटीज़ वो कोई बहुती सरकार की परवाह नहीं कर दिया लगदियाँ। हाले मुख्यमंत्री ने न्यायिक जांच के आदेश देते हैं कमिश्नर जलंधर डिवीजन को ये इनकुआरी करने लिए लाया हैगा पर इनकुआरी की आ जो सही सज़ा बननी होंगी हैगी यूजली नहीं मिलती जब लोग मैनेज कर लेंगे है। इस संबंध में दलजीत सिंह चीमा जो स्पोक्समैन है श्रोमणी अकाली दल के उन्होंने भी अपना रिएक्शन भेजा हैगा सानू उन्होंने इस माड़ी घटना से बहुत दुख प्रगटाया हैगा। पर एक गल दस दईए इस तरह के इंसीडेंस जदों श्रोमणी अकाली दल बादल की सरकार सी 10 साल रही उदों भी हुंदे रहे हैगे आ जदों ओपोजिशन वाले जदों कोई इस तरह की मौके की सरकार होवे फिर रिएक्ट जरूर सख्तली करते हैगे और ओवरऑल सिस्टम विच की आ पुलिस वाला जिहड़ा सिस्टम इन्हां दी जिहड़े इस तरह माफिया हैगा चाहे शराब दा चाहे नशियां दा उन्हां दी पुलिस नाल सैटिंग हैगी है। ये भी कहा जाता हैगा भी इन्हां नूं MLA जां उपरले जिहड़े वड्डे लीडर आ उन्हां दी भी इन्हां नूं पैट्रोनेज हासिल हैगी। सो ओवरऑल बहुत सख्त कदम इहदे विच पुट्टे जाणे चाहीदे हैगे हाले तक जड़ियाँ पहला वड्डिया फैक्ट्रिया फड़िया गई वो सच्चाई लोगों के सामने सरकार के नहीं लगती। इस करके मैं मुख्यमंत्री साहब को कहना चाहना कि यदि जुडिशियल जाँच कराओ और जोड़े बाकी थावान के उत्ते नकली शराब दिन फैक्ट्रिया फड़िया गई वह भी इस जाँच का हिस्सा बनाओ। हूँ तो ED वाले भी जोड़े है वो कह रहे हैं कि सानू पुलिस जी है कोऑपरेट करने तैयार नहीं सानू सारिया फाइलों देने तैयार नहीं। इस करके किन्नी कु देर इन चीज़ों को कवर करी जाओगे ये सारी सच्चाई लोगों के सामने लियाओ दोषियों के खिलाफ सख्त कार्रवाई करो जुडिशियल जांच ना सारी शराब सच लोगों के सामने इसलिए जुम्मेवार कोई मनते हैं कि घटना हुई हैगी पहला तो जी मैं
ਜਿਹੜਾ ਆਪਣਾ ਪ੍ਰੋਗਰਾਮ ਟੀਵੀ ਚੈਨਲ ਹੈ ਯੂਟਿਊਬ ਤੇ ਇਹਦੇ ਤੇ ਜਿਹੜੇ ਦਰਸ਼ਕ ਜੁੜੇ ਆ ਜਾਂ ਦੇਖ ਰਹੇ ਆ ਸਰੋਤੇ ਜੁੜੇ ਆ ਉਹਨਾਂ ਦਾ ਮੈਂ ਹਾਰਦਿਕ ਸਵਾਗਤ ਕਰਦਾ ਹਾਂ। ਤੇ ਉਸ ਤੋਂ ਵੀ ਪਹਿਲਾਂ ਇਹ ਜਿਹੜੇ ਅੰਮ੍ਰਿਤਸਰ ਤਰਨ ਤਾਰਨ ਤੇ ਬਟਾਲਾ ਜ਼ਿਲ੍ਹਿਆਂ 'ਚ ਜਿਹੜੇ 40 ਤੋਂ ਵੱਧ ਜਿਹੜੇ ਨਜਾਇਜ਼ ਸ਼ਰਾਬ ਪੀਣ ਕਰਕੇ ਜਿਹਨਾਂ ਦੇ ਦਿਹਾਂਤ ਹੋ ਗਿਆ ਤੇ ਕੁਝ ਜਿਹੜੇ ਬਿਮਾਰ ਹਸਪਤਾਲ 'ਚ ਦਾਖਲ ਨੇ ਉਹਨਾਂ ਨੂੰ ਪਹਿਲਾਂ ਮੈਂ ਜਿਹੜੀ ਹਾਰਦਿਕ ਕਿਉਂਕਿ ਅਨਜਾਈ ਮੌਤ ਮਰੇ ਨੇ ਉਹਨਾਂ ਦਾ ਅਜੇ ਵੇਲਾ ਨਹੀਂ ਸੀਗਾ ਇਹ ਸਵਰਗਵਾਸ ਹੋਣ ਦਾ ਦੁਨੀਆਂ ਤੋਂ ਜਾਣ ਦਾ, ਪਰ ਸ਼ਰਾਬਕਾਰ ਜਿਹੜੇ ਮਰੇ ਆ ਉਹਨਾਂ ਨੂੰ ਮੈਂ ਪਹਿਲਾਂ ਭਾਵ ਭਿੰਨੀ ਸ਼ਰਧਾਂਜਲੀ ਭੇਟ ਕਰਦਾ। ਸੁੱਖ ਤੱਕ ਇਹਨਾਂ ਘਟਨਾਵਾਂ ਦਾ ਜੇਕਰ ਇਹਦਾ ਦ੍ਰਿਸ਼ ਤੇ ਝੱਕੀ ਮਾਰੀ ਜਾਵੇ ਤਾਂ ਬੜਾ ਇੱਕ ਸੋਗ ਤੇ ਮਾਤਮ ਭਰਿਆ ਦ੍ਰਿਸ਼ ਆ ਇਹਨਾਂ ਪਿੰਡਾਂ 'ਚ। ਪਿੱਛੇ ਕੁਛ ਸਾਲ ਪਹਿਲਾਂ ਮੈਨੂੰ ਇੱਕ ਤੁਹਾਡੇ ਇਲਾਕੇ ਵਿੱਚ ਵਿਸਾਖੀ ਦਾ ਪ੍ਰੋਗਰਾਮ ਮੈਂ ਸ਼ੂਟ ਕਰਨਾ ਸੀ ਬਣਾਉਣਾ ਸੀ, ਉੱਥੇ ਇੱਕ ਕੋਈ ਸੱਜਣ ਦੇ ਘਰ ਮੈਨੂੰ ਜਾਣੇ ਦਾ ਮੌਕਾ ਮਿਲਿਆ ਤੇ ਜਿੱਥੇ ਉਹਨਾਂ ਨੇ ਸਾਡੀ ਟੀਮ ਨੂੰ ਸਾਰਾ ਖਾਣਾ ਬਾਣਾ ਖਿਲਾਇਆ ਤੇ ਉਹ ਬੜੀ ਸ਼ੇਖੀ ਵਿੱਚ ਆ ਕੇ ਮੈਨੂੰ ਇੱਕ ਆਪਣੇ ਵੱਡਾ ਸਾਰਾ ਫਾਰਮ ਹਾਊਸ ਸੀ ਇੱਕ ਉੱਥੇ ਲੈ ਕੇ ਗਏ। ਉੱਥੇ 5-7 ਵੱਡੇ ਵੱਡੇ ਉਹ ਜਿਹੜੇ ਹੁੰਦੇ ਆ 20-25 ਲੀਟਰ ਵਾਲੇ ਹੁੰਦੇ ਆ ਨਾ ਉਹ ਸ਼ਰਾਬ ਦੇ ਭਰੇ ਹੋਏ ਸੀ। ਮੈਨੂੰ ਕਹਿੰਦੇ ਜੀ, ਮੈਂ ਕਿਹਾ ਆਹ ਕੀ ਹੈ? ਕਹਿੰਦੇ ਸ਼ਰਾਬ। ਮੈਂ ਕਿਹਾ ਇਹ ਤਾਂ ਇਲੀਗਲ ਆ। ਕਹਿੰਦੇ ਇਲੀਗਲ ਕਾਹਦੀ? ਕਹਿੰਦਾ ਸਾਡੀ ਪੁਲਿਸ ਨਾਲ ਸਿੱਧੀ ਸੈਟਿੰਗ ਹੈਗੀ ਆ। ਮੈਨੂੰ ਤੁਸੀਂ ਸਿੱਧਾ ਦੱਸੋ ਤੁਹਾਡੇ ਇਲਾਕੇ ਵਿੱਚ ਜਿਹੜੇ ਸ਼ਰਾਬ ਨੇ ਕਿਸੇ ਬਣਾਉਂਦੇ ਹੈਗੇ ਆ ਉਹਨਾਂ ਦੀ ਪੁਲਿਸ ਨਾਲ ਸੈਟਿੰਗ ਹੁੰਦੀ ਕਿ ਨਹੀਂ ਹੁੰਦੀ? ਤੁਹਾਡੀ ਨੌਲੇਜ ਵਿੱਚ ਹੈ ਕਿ ਨਹੀਂ ਇਸ ਤਰ੍ਹਾਂ ਦੀ ਗੱਲਾਂ? ਤੁਸੀਂ ਬੜਾ ਵਧੀਆ ਇੱਕ ਸਵਾਲ ਉਠਾਇਆ। ਉਹ ਜਿਹੜਾ ਪ੍ਰੋਗਰਾਮ ਤੁਸੀਂ DD ਪੰਜਾਬੀ ਲਈ ਦੂਰਦਰਸ਼ਨ ਕੇਂਦਰ ਲਈ ਕੀਤਾ ਸੀਗਾ ਉਹ ਪ੍ਰੋਗਰਾਮ ਚ ਮੈਂ ਵੀ ਸ਼ਾਮਿਲ ਸੀਗਾ, ਆਪਣੀ ਮੁਲਾਕਾਤ ਵੀ ਸੀਗੀ ਅਜਨਾਲਾ ਚ, ਇੱਥੋਂ 4 ਕਿਲੋਮੀਟਰ ਦੂਰ ਪਿੰਡ ਪਿਆਰੀ ਆ ਜਿੱਥੋਂ ਦੀ ਤੁਸੀਂ ਜ਼ਿਕਰ ਕਰ ਰਹੇ ਜੀ। ਵਿਸਾਖੀ ਦਾ ਪ੍ਰੋਗਰਾਮ ਸੀਗਾ, ਉਹਦਾ ਰਿਕਾਰਡਿੰਗ ਕੀਤੀ ਸਾਰਾ, ਫਿਲਮੀ ਸਟਾਰ ਤੇ ਦੂਸਰੇ ਜੋ ਤੁਹਾਡੇ ਰੰਗ ਮੰਚ ਦੇ ਆ ਉਹ ਸਾਰੇ ਆਏ ਸੀਗੇ। ਇਹ ਜਿੱਥੋਂ ਤੱਕ ਪ੍ਰੀਤ ਦੀ ਗੱਲ ਆ, ਇਹਨਾਂ ਦੀ ਸੈਟਿੰਗ ਹੋਣ ਗੱਲ, ਮੈਂ ਇਹਦੇ ਵਿੱਚ ਥੋੜ੍ਹਾ ਜਿਹਾ ਹੋਰ ਗੱਲ ਕਰਾਂਗਾ ਕਿ ਜਦੋਂ ਵਿਧਾਨ ਸਭਾ ਦੀਆਂ ਚੋਣਾਂ ਹੁੰਦੀਆਂ ਨੇ, ਪਾਰਲੀਮੈਂਟ ਦੀਆਂ ਚੋਣਾਂ ਹੁੰਦੀਆਂ ਨੇ, ਉਦੋਂ ਇੱਕ ਆਪਣਾ ਜਿਹੜੇ ਪੋਲੀਟੀਕਲ ਬੰਦੇ ਆ ਜਿੰਨੇ ਵੀ ਆ ਉਹ ਇੱਕ ਚੋਣ ਮੈਨੀਫੈਸਟੋ ਗੱਲ ਕਰਦੇ ਆ ਆਪੋ ਆਪਣੀਆਂ ਪਾਰਟੀਆਂ ਦੀ, ਸਰਕਾਰ ਭਾਵੇਂ ਕੋਈ ਵੀ ਹੋਵੇ, ਪਾਰਟੀ ਭਾਵੇਂ ਕੋਈ ਵੀ ਹੋਵੇ, ਆਪਣੇ ਚੋਣ ਮੈਨੀਫੈਸਟੋ ਨੂੰ ਪ੍ਰਚਾਰਦੇ ਆ ਲੋਕਾਂ ਨੂੰ ਵੋਟਰਾਂ ਨੂੰ ਆਪਣੇ ਵੱਲ ਆਕਰਸ਼ਿਤ ਕਰਨ ਲਈ। ਪਰ ਉਹਦੇ ਨਾਲ ਇੱਕ ਹੋਰ ਕੀ ਗੱਲ ਕਰਦੇ ਆ, ਕਿਉਂਕਿ ਬਤੌਰ ਪੱਤਰਕਾਰ ਸਾਨੂੰ ਉਹਨਾਂ ਦੀ ਕਵਰੇਜ ਕਰਨ ਲਈ ਜਾਣਾ ਪੈਂਦਾ, ਬੜਾ ਨੇੜਿਓਂ ਆਵਾਜ਼ ਕਰਨਾ ਪੈਂਦਾ, ਲਿਖਣਾ ਪੈਂਦਾ, ਉਹ ਕੁਝ ਅਜਿਹੀਆਂ ਗੱਲਾਂ ਵੀ ਕਰ ਜਾਂਦੇ ਆ ਕਿ ਜਿਹੜਾ ਕਿ ਮੈਂ ਉਹਨਾਂ ਸਮਿਆਂ ਦਾ ਅੱਖੀ ਦੇਖਿਆ, ਦਰਸ਼ਕ ਵੀ ਆ ਕਾਨਫਰੰਸਾਂ ਦਾ, ਜਦੋਂ ਇਹ ਡੀਕ ਮਾਰ ਕੇ ਕਹਿੰਦੇ ਆ ਕਿ ਭਰਾਓ ਤੁਸੀਂ ਆਪਣੇ ਉਹ ਜਿਹੜੇ ਸ਼ਰਾਬ ਦੇ ਸ਼ਕੀਨ ਆ ਕੱਢਣ ਵਾਲੇ ਵੇਚਣ ਵਾਲੇ ਉਹਨਾਂ ਨੂੰ ਆਪਣੇ ਖਿੱਚਣ ਲਈ ਉਹਨਾਂ ਨੂੰ ਰਾਜ ਦੇਣ ਲਈ, ਜੇ ਮੈਂ MLA ਬਣ ਗਿਆ ਤਾਂ ਤੁਸੀਂ ਲੁਕ ਛਿਪ ਕੇ ਨਹੀਂ ਸ਼ਰਾਬ ਕੱਢਣ ਲਈ ਘਰਾਂ ਦੀਆਂ ਛੱਤਾਂ ਦੇ ਆਪਣੇ ਘਰਾਂ ਦੀਆਂ ਕੋਠਿਆਂ ਉੱਤੇ ਇਹ ਪੱਠੀਆਂ ਲਾਉਣੀਆਂ, ਇਹ ਇੱਥੋਂ ਤੱਕ ਬੋਲ ਦਿੰਦੇ ਆ ਕਿ ਉਹ ਤਾੜੀਆਂ ਵੱਜਦੀਆਂ ਨੇ, ਨਾਰੇ ਵੱਜਦੇ ਆ, ਫਲਾਣਾ ਜਿੰਦਾਬਾਦ, ਆਹ ਜਿੰਦਾਬਾਦ। ਉਹ ਫਿਰ ਅੱਗੇ ਸਰਕਾਰ ਬਣ ਜਾਂਦੀ ਉਹ ਪਾਰਟੀ ਦੀ, ਕਿ ਜਦੋਂ ਸੱਤਾ 'ਚ ਆ ਜਾਂਦੇ ਆ, ਜਿਹੜਾ ਤੁਸੀਂ ਪੁਲਿਸ ਦਾ ਗੱਠਜੋੜ ਦੱਸਿਆ, ਇਹ ਜਿਹੜੇ ਸ਼ਰਾਬ ਨਜਾਇਜ਼ ਸ਼ਰਾਬ ਦੇ ਤਸਕਰ ਤੇ ਉਹਨਾਂ ਦਾ ਗੱਠਜੋੜ ਹੈ ਜਿਹੜਾ, ਉਹਦੇ ਦਰਮਿਆਨ ਕੀ ਘਟਨਾਵਾਂ ਵਾਪਰਦੀਆਂ? ਮੈਂ ਥੋੜ੍ਹਾ ਜਿਹਾ ਇਹਦੇ ਬਾਰੇ ਵੀ ਤੁਹਾਨੂੰ ਜਾਣਕਾਰੀ ਦੇਣਾ ਚਾਹਾਂਗਾ, ਕਿਉਂਕਿ ਜ਼ਮੀਨੀ ਪੱਧਰ ਦੇ ਵੇਖਦੇ ਹਾਂ ਉਹ ਜਦੋਂ ਇਹੋ ਜਿਹੇ ਨਾਰੇ ਉਹਨਾਂ ਦਿੱਤੇ ਹੁੰਦੇ ਆ ਤੇ ਖਾਹਿਸ਼ਾਂ ਦਿੱਤੀਆਂ ਹੁੰਦੀਆਂ ਨੇ, ਜਿਹੜੇ ਨਜਾਇਜ਼ ਸ਼ਬਦ ਤੇ ਤਸਕਰ ਨੇ ਸ਼ਰਾਬ ਕੱਢਦੇ ਨੇ ਵੇਚਦੇ ਨੇ, ਸਰਕਾਰ ਦੇ ਮਾਲੀਏ ਨੂੰ ਇਹਦੇ ਨਾਲ ਚੂਨਾ ਲੱਗਦਾ ਹੈ। ਪਰ ਉਹ ਜਿੱਥੋਂ ਉਹ ਆਪੋ ਆਪਣੇ ਹਲਕੇ ਦੇ ਜਿਹੜੇ ਵਿਧਾਇਕ ਆ ਪੰਜਾਬ ਭਰ 'ਚ, ਉਹ ਇਸ ਗੱਲ ਵੱਲ ਚਿੰਤਤ ਨਹੀਂ ਹੁੰਦੇ ਕਿ ਸਾਡੀ ਸਰਕਾਰ ਆ ਨੁਕਸਾਨ ਹੋ ਰਿਹਾ, ਉਹ ਆਪਣੇ ਵੋਟ ਬੈਂਕ ਖੁਸ਼ ਕਰਨ ਲਈ, ਜੇ ਆਪਣੇ ਵੋਟਾਂ ਨੂੰ ਖੁਸ਼ ਕਰਨ ਲਈ ਸ਼ਰਾਬ ਦੀ ਭੱਠੀ ਵਾਲਿਆਂ ਨੂੰ ਫੜ ਲੈਂਦਾ, ਜਾਂ ਜਿਹਦਾ ਤੁਸੀਂ ਜ਼ਿਕਰ ਕੀਤਾ ਕਿ ਇਹੋ ਜਿਹੜੇ ਕੈਨ ਉਹਨੂੰ ਕਿਹਾ ਜਾਂਦਾ ਸ਼ਰਾਬ ਦੇ ਭਰੇ ਕੈਨ, ਉਹ ਫੜ ਲਏ ਜਾਂਦੇ ਆ, ਜੇਕਰ ਉਹ ਫੜੇ ਜਾਂਦੇ ਆ ਤਾਂ ਉਸ ਵੇਲੇ ਉਹ MLA ਨੂੰ ਘੰਟੀ ਖੜਕਾਉਂਦਾ ਨਸ਼ਾ ਸ਼ਰਾਬ ਤਸਕਰ ਜਿਹੜਾ, ਤੇ ਜਿਹੜਾ MLA ਫੌਰੀ ਤੌਰ ਤੇ ਉਹ ਆਪਣੇ ਹਲਕੇ ਦੇ SHO ਨੂੰ, DSP ਨੂੰ, ਤੇ ਜੇ ਲੋੜ ਪਏ ਵੱਡੇ ਪੱਧਰ 'ਤੇ ਹੋਵੇ ਤਾਂ SSP ਨੂੰ ਵੀ ਆਪਣੇ ਕਹਿਣ ਜਾਂਦਾ ਕਿ ਉਹ ਮੇਰੇ ਬੰਦੇ ਆ ਉਹਨਾਂ ਨੂੰ ਛੱਡ ਦਿਓ।
ਉਹਨਾਂ ਦੇ ਮਤਲਬ ਇੰਜ ਦਾ ਕੋਈ ਪ੍ਰਭਾਵ ਨਾ ਜਾਵੇ, ਉਹਨਾਂ ਨੂੰ ਆਪ ਵੀ ਉਤਸ਼ਾਹਿਤ ਕਰਦੇ ਆ। ਤੇ ਇਹ ਹੁੰਦਾ ਜਦੋਂ ਉਹ ਪੁਲਿਸ ਜਦੋਂ ਇਹ ਕਾਰਗੁਜ਼ਾਰੀ ਕਰਦੀ ਤੇ ਉਹ ਛੱਡ ਦਿੰਦੀ ਆ, ਉਹ ਪੁਲਿਸ ਫਿਰ ਆਪਣੇ ਵੀ ਹੱਥ ਜਿਹੜੀ ਵਗਦੀ ਗੰਗਾ ਨਾ ਜੀ ਇਹਦੇ ਵਿੱਚ ਆਪਣੇ ਵੀ ਹੱਥ ਰੱਖਣੇ ਸ਼ੁਰੂ ਕਰ ਦਿੰਦੀ ਆ। ਉਹ ਕੀ ਕਰਦੀ ਆ, ਉਹ ਫਿਰ ਜਿਹੜੀ ਆਪਾਂ ਭੱਠੀਆਂ ਚੱਲਦੀਆਂ ਦੀ ਗੱਲ ਕਰਦੇ ਹਾਂ, ਕੈਨ ਭਰ ਕੇ ਵੇਚਦੇ ਆ, ਉਹਨਾਂ ਨਾਲ ਫਿਰ ਪ੍ਰਤੀ ਭੱਠੀ ਸੌਦਾ ਕਰ ਲੈਂਦੇ ਆ ਕਿ ਤੂੰ ਯਾਰ ਜੋ ਮਰਜ਼ੀ ਵੇਚੀ ਜਾ, ਗੰਦ ਮੰਦ ਵੇਚੀ ਜਾ, ਨਕਲੀ ਅਲਕੋਹਲ ਪਾਈ ਜਾ, ਸਾਨੂੰ ਇੰਨੇ ਦੇ ਚੱਲ ਮਹੀਨੇ ਦੇ ਸ਼ਰਾਬ, ਹਾਂ ਤੇ ਮੈਨੂੰ ਮਹੀਨੇ ਦੇ ਇੰਨੇ ਪੈਸੇ ਦੇਈ ਜਾ। ਉਹ ਬਕਾਇਦਾ ਉਗਰਾਹੀ ਹੁੰਦੀ ਆ। ਜਦੋਂ ਕਦੇ ਫਿਰ ਡੰਡਾ ਚੜਦਾ ਇਹੋ ਜਿਹੀਆਂ ਘਟਨਾਵਾਂ ਵਾਪਰਦੀਆਂ ਨੇ, ਜਿਹੋ ਜਿਹਾ ਹੁਣ ਦੁਖਾਂਤਕ ਪਾਣਾ ਵਾਪਰਿਆ, ਬੜਾ ਸੋਗਮਈ ਆ, ਬੜਾ ਮਾਤਮ ਵਾਲਾ, ਉਦੋਂ ਫਿਰ ਜਦੋਂ ਸਿਕੰਜਾ ਕੱਸਿਆ ਜਾਂਦਾ ਉੱਪਰੋਂ ਤੇ ਪੁਲਿਸ ਕਰਦੀ ਆ ਆਪਣੀ ਕੋਈ ਜਿਹੜੀ ਆ ਇੱਕ ਰਸਮ ਵਜੋਂ, ਇੱਕ ਗਤੀਵਿਧੀ ਵਜੋਂ, ਇੱਕ ਅੰਕੜੇ ਦੱਸਣ ਲਈ ਕਿ ਸਰ ਮੇਰੇ ਹਲਕੇ ਚੋਂ ਤਾਂ ਇੰਨੀ ਮੈਂ ਸ਼ਰਾਬ ਫੜ ਲਈ ਆ ਆ ਕਰੋਨਾ ਕਰਕੇ। ਆ ਪਿਛਲੇ 54 ਦਿਨ ਪਹਿਲਾਂ ਜਦੋਂ ਲੋਕਡਾਊਨ ਚੱਲ ਰਿਹਾ ਸੀਗਾ ਉਦੋਂ ਇੱਕ ਫਿਰ ਡੰਡਾ ਉਤੋਂ ਚੱਲ ਕਿ ਨਜਾਇਜ਼ ਸ਼ਰਾਬ ਫੜੋ, ਇਹ ਧੰਦਾ ਕਿਉਂ ਚੱਲ ਰਿਹਾ ਜਦੋਂ ਕਿ ਇੰਨਾ ਕੁਛ ਪਾਬੰਦੀਆਂ ਨੇ। ਆ ਮਈ ਮਹੀਨੇ ਜਦੋਂ ਦਰਸ਼ਨ ਜ਼ਿਕਰ ਕਰ ਰਿਹਾ ਉਦੋਂ ਫਿਰ ਅੰਕੜੇ ਸਾਡੇ ਕੋਲ ਆਏ, ਸਾਡੇ ਕੋਲ ਮੀਡੀਆ ਰਾਹੀਂ ਆਏ, ਪ੍ਰੈਸ ਰਿਲੀਜ਼ ਰਾਹੀਂ ਆਏ, ਪੁਲਿਸ ਰਾਹੀਂ ਆਏ ਕਿ ਇੰਨੀ ਸ਼ਰਾਬ ਫੜੇਗੀ। ਮੇਰਾ ਦੱਸਦਾ ਕਿ ਇਹ ਇੱਕ ਪੁਲਿਸ ਦਾ ਕੁਝ ਹੱਦ ਤੱਕ ਇਹਨਾਂ ਨੂੰ ਸਰਪ੍ਰਸਤੀ ਹਾਸਲ ਹੁੰਦੀ ਆ ਕੁਝ ਮੁੱਦਿਆਂ ਦੀ। ਪੁਲਿਸ ਆਪਣੇ ਲੈਵਲ ਤੇ ਨਹੀਂ ਕਰਦੀ ਹੈਗੀ, ਕਈ ਜਗ੍ਹਾ ਮੇਰੇ ਨੋਟਿਸ ਵਿੱਚ ਇਹ ਵੀ ਆਇਆ ਹੈਗਾ ਉਹ ਜਿਹੜੇ ਕੰਸਰਨਡ ਐਮ ਐਲ ਏ ਆ ਉਹ ਜ਼ਬਰਦਸਤੀ ਆ ਮਾਈਨਿੰਗ ਦਾ ਇਲੀਗਲ ਕੰਮ ਕਰਾਉਂਦੇ ਹੈਗੇ ਆ, ਆਪਣੇ ਥੱਲੇ ਉਹਨਾਂ ਨੇ ਬੰਦੇ ਰੱਖੇ ਹੋਏ ਹੈਗੇ ਆ ਜਿਹੜਾ ਇਲੀਗਲ ਆ, ਸ਼ਰਾਬ ਮਾਫੀਆ ਵੀ ਇਹ ਐਮ ਐਲ ਏ ਦੀ ਸਰਪ੍ਰਸਤੀ ਥੱਲੇ ਜਿਹੜਾ ਚੱਲਦਾ ਹੈਗਾ, ਇਹ ਗੱਲ ਸੱਚ ਆ? ਨਹੀਂ ਇਹ ਬਹੁਤ ਸੱਚ ਨਹੀਂ ਹੈਗਾ, ਕਿਉਂਕਿ ਇਹਦਾ ਬੜੇ ਵੱਡੇ ਤੇ ਇੱਕ ਮਾਫੀਆ ਆ ਜਿਹੜੀਆਂ ਤਾਰਾਂ ਜਿਹੜੀਆਂ ਤੱਕ ਉੱਪਰਲੇ ਹਾਊਸ ਤੱਕ ਜਿਹੜੇ ਉਹਨਾਂ ਦੇ ਵੱਡੇ ਹੱਕ ਨੇ ਐਮ ਐਲ ਏ ਦੇ। ਇੱਕ ਇਹ ਵੀ ਜੇ ਇਹਨਾਂ ਮੁੱਦਿਆਂ ਨੂੰ ਵੇਖਿਆ ਜਾਵੇ ਖਾਸ ਕਰਕੇ ਮਾਈਨਿੰਗ ਵਾਲੀ ਜਿਹੜੀ ਉਹ ਇੱਕ ਕਰਿੰਦਾ ਟਾਈਪ ਨੇ, ਕਿਉਂਕਿ ਉਹਨਾਂ ਨੂੰ ਉੱਤੋਂ ਨੇ ਕਿ ਇਹ ਫਲਾਣਾ ਠੇਕੇਦਾਰ ਆ ਇਹਦੇ ਵਿੱਚ ਦਖਲ ਅੰਦਾਜ਼ ਨਹੀਂ ਕਰਨੀ, ਕੋਈ ਟਰਾਲੀ ਕੋਈ ਟਰੱਕ ਤੁਸੀਂ ਆਪ ਨਹੀਂ ਕਢਾਉਣਾ, ਤੁਹਾਨੂੰ ਕੋਈ ਇਹੋ ਜਿਹਾ ਕੋਈ ਅਧਿਕਾਰ ਨਹੀਂਗਾ। ਇਹ ਉੱਪਰੋਂ ਜਿਹੜੀ ਤਾਰਾਂ ਕੱਟੀਆਂ ਨੇ ਉਹਦੇ ਵਿੱਚ ਫਿਰ ਪੁਲਿਸ ਅਧਿਕਾਰ ਹੁੰਦੇ ਆ। ਜੇ ਆਪਾਂ ਇੱਕ ਵੱਖਰਾ ਵਿਸ਼ਾ ਜੇਕਰ ਸ਼ਰਾਬ ਦੀ ਗੱਲ ਕੀਤੀ ਜਾਵੇ ਤਾਂ ਤੁਹਾਨੂੰ ਇਹ ਸ਼ਾਇਦ ਯਾਦ ਹੋਵੇ ਕਿ ਜਦੋਂ ਪੰਚਾਇਤੀ ਚੋਣਾਂ ਹੁੰਦੀਆਂ ਨੇ ਜੇ ਮੈਂ ਇਹ ਕਹਿ ਰਿਹਾ ਉਦੋਂ ਘਰ ਘਰ ਹੀ ਇੱਕ ਕਿਸਮ ਦੀਆਂ ਭੱਠੀਆਂ ਲੱਗੀਆਂ ਹੁੰਦੀਆਂ ਨੇ ਸ਼ਰੇਆਮ। ਜ਼ਿਕਰ ਕੀਤਾ ਸੀ ਪਹਿਲੋਂ ਕੈਨ ਉਹਨਾਂ ਫੜੇ ਹੁੰਦੇ ਆ, ਉਹ ਜਿਹੜੇ ਝੁੰਡ ਬਣੇ ਹੁੰਦੇ ਆ ਘਰਾਂ 'ਚ ਆਉਂਦੇ ਆ, ਜਿਹੜਾ ਕੈਂਡੀਡੇਟ ਪੰਚੀ ਨਹੀਂ ਸਰਪੰਚੀ ਨਹੀਂ ਹੁੰਦਾ, ਲੋਕ ਉਹਨੇ ਘਰਾਂ 'ਚ ਆਉਂਦੇ ਆ ਉਹਨਾਂ ਉੱਥੇ ਪੀ ਕੇ ਸ਼ਰੇਆਮ। ਹਾਂਜੀ ਇਹ ਇੱਕ ਵਰਤਾਰਾ ਫਿਰ ਵਿਧਾਨ ਸਭਾ ਦੀਆਂ ਚੋਣਾਂ 'ਚ ਵੀ ਆਮ ਤੌਰ 'ਤੇ ਵਰਤਾਈ ਜਾਂਦੀ ਆ, ਉੱਥੋਂ ਹੀ ਇਹ ਜਿਹੜੇ ਲੋਕ ਸ਼ਰਾਬ ਕੱਢਣ ਅਤੇ ਵੇਚਣ ਵਾਲੇ ਉੱਥੇ ਉਤਸ਼ਾਹਿਤ ਹੁੰਦੇ ਆ, ਵੀ ਉੱਥੇ ਉਤਸ਼ਾਹਿਤ ਹੁੰਦੇ ਆ, ਉਹਦੇ ਕਰਕੇ ਇਹ ਜਿਹੜਾ ਭਾਂਡੇ ਆ ਇਹ ਜਦੋਂ ਕੋਈ ਆਮ ਪੁਲਿਸ ਆਪਣੀ ਕਾਰਗੁਜ਼ਾਰੀ ਕਰਦੀ ਆ ਘਟਾਵਾਂ ਕਦੇ ਇੱਕਾ ਦੁੱਕਾ ਕਦੇ ਸ਼ਰਾਬ ਪੀ ਕੇ ਬੰਦਾ ਮਰ ਜਾਵੇ ਤਾਂ ਉਹਦਾ ਕੋਈ ਜ਼ਿਕਰ ਨਹੀਂ ਹੁੰਦਾ, ਉਹ ਕਹਿਣਗੇ ਨਹੀਂ ਨਹੀਂ ਹੁਣ ਵੀ ਅੱਜ ਜਿਹੜੀ ਘਟਨਾ ਵਾਪਰੀਆਂ ਨੇ ਜੰਡਿਆਲਾ ਗੁਰੂ ਪੁਲਿਸ ਵਾਲੇ ਜਾਂ ਜੰਡਿਆਲਾ ਗੁਰੂ ਜਿਹੜਾ ਪੁਲਿਸ ਸਟੇਸ਼ਨ ਆ ਉਹਦੇ ਲਾਗੇ ਡੀ ਐਸ ਪੀ ਆ ਜਿਹੜਾ ਜੰਡਿਆਲਾ ਗੁਰੂ ਦਾ ਤਰਸਿੱਕਾ ਠਾਣਾ ਪੈਂਦਾ ਉੱਥੇ ਵੀ ਪਹਿਲਾ ਪ੍ਰਗਟਾਵਾ ਪੁਲਿਸ ਦਾ ਇਹ ਸੀਗਾ ਕਿ ਇਹ ਜਿਹੜੀਆਂ ਮੌਤਾਂ ਨੇ ਇਹ ਨਜਾਇਜ਼ ਸ਼ਰਾਬ ਪੀਣ ਕਰਕੇ ਨਹੀਂ, ਅਲਕੋਹਲ ਨਾਲ ਤਿਆਰ ਕੀਤੀ ਹੋਈ ਜਿਹੜੀ ਨਜਾਇਜ਼ ਅਲਕੋਹਲ ਆ ਨਕਲੀ ਅਲਕੋਹਲ ਆ ਉਹਦੇ ਕਰਕੇ ਮੌਤਾਂ ਨਹੀਂ ਹੋਈਆਂ, ਇਹ ਕੋਈ ਬਿਮਾਰੀ ਨਾਲ ਆ, ਇਹ ਕੋਈ ਰੋਗ ਬਣ ਗਿਆ। ਪੁਲਿਸ ਨੇ ਪਰਦਾ ਪਾਉਣ ਦੀ ਇੱਥੇ ਵੀ ਕੋਸ਼ਿਸ਼ ਕੀਤੀ ਆ, ਪਰ ਸਾਰਾ ਮੁੜ ਕੇ ਆਈ ਗਿਆ। ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਪੰਜਾਬ ਆ, ਉਹਨਾਂ ਨੂੰ ਇਹਦਾ ਨੋਟ ਚਲਾਉਣਾ ਪਿਆ। ਇੱਕ ਉਹਨਾਂ ਨੇ ਮੈਜਿਸਟਰੇਟ ਦੀ ਜਾਂਚ ਜਲੰਧਰ ਡਿਵੀਜ਼ਨ ਮਿਸ਼ਨ ਜਿਹੜਾ ਕਮਿਸ਼ਨਰ ਆ ਉਹਨਾਂ ਦੀ ਇੱਕ ਜਾਂਚ ਬਣਾਤੀ ਆ, ਇਹਦੇ ਉੱਤੇ ਪੂਰੀਆਂ ਭਾਰਤ ਸਾਹਿਬ ਹੁਣ ਸਿਆਸੀ ਪਾਰਟੀਆਂ ਨੇ ਵੀ ਆਪਣੀ ਅੱਖਾਂ ਵਿਖਾਉਣੀ ਸ਼ੁਰੂ ਕੀਤੀਆਂ ਨੇ। ਉਹਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਬਾਦਲ ਦੇ ਜਿਹੜੇ ਹੈਗੇ ਆ ਬੁਲਾਰੇ ਨੇ ਡਾਕਟਰ ਦਲਜੀਤ ਸਿੰਘ ਚੀਮਾ, ਭਾਜਪਾ ਦੇ ਜਿਹੜੇ ਤਰਨ ਚੋਗਿਆ ਤੇ ਆਮ ਆਦਮੀ ਪਾਰਟੀ ਦੇ ਆ ਉਹ ਵਿਰੋਧੀ ਧਿਰ ਦੇ ਨੇਤਾ ਨੇ ਪੰਜਾਬ ਵਿਧਾਨ ਸਭਾ 'ਚ
हरपाल सिंह चीमा उन्होंने खुद पिंड का दौरा भी किया मुछल पिंड का। तो इंज जे कामरेडा दार्टियां ने आर एम पी आई आ रतन सिंह रंधावा डॉक्टर सतनाम सिंह मेरा कहन का ये चल रहा है अपनी कार्रवाई करनी है। मैं अगली गल दसो जिदा डैथ हो गई है कोई सरकार इन्हों बेसिकली सरकार की सुपरविजन की अणगहली करके हुई है इन्होंने लोगों का कसूर नहीं। चलो इन्होंने पैसे लैके वह शराब पीती होगी इन्हों कंपनसेट भी कर दी है सरकार कुछ इन्हों पैसे पुसे इन्होंने फैमिली देंदे इदा के केसिस कि नहीं अजे तक तो जरा पिछड़ा आ जो कोई ये पन्ने खोले जान क्योंकि पंजाब सारे हिंदुस्तान च इस वे रोजाना जो हिंदुस्तान के जो शराब से शराब के कारण करके जो 7,700 रोजाना मौत हो रही हैं। तो पर कोई वे वे कांड बड़े आए हैं गुजरात जिते भाजपा की अपनी सरकार है उत्थे बड़ा वाला पिछले कांड वापरिया हूँ कल परसों की गल है आंध्र में भी 100 तो उपर लोग मर गए ने। पहले इस तरह दिन कुछ सरकार नीतियां नहीं है कि इन्हों कंपनसेट किया जाए क्योंकि ये लोग करते होंगे साडा जरा एक अमीर सभ्याचार आ जरा सा कल्चर आदों प्रभावित हो होंगे ये थोड़ा मारे गुरबत चुनांगरे होंगे गरीबी कोरोना महामारी की इन्हों वक्री पई आ रुजगार बंद आ उदासी छाई आ घर च क्रेश होंगे वो करके भी ये थोड़ा जहा नजायज शराब के धंधा जरा उतों ये लाभ उठाते हैं क्योंकि साढ़े पंजाबी फिल्मा वेलो गायक वेलो घर की शराब हो नजायज शराब से बनानी हैगी नजायज शराब सही तो हो गलत क्यों हो मतलब नजायज काम में सोसायटी करती रही हैगी एक नजायज शराब कहीं सही लैके पी ली हैगी चलो वह भी ठीक हैगी निधि जहर है अपने वो यही कारण ना ये गरीब लोग ने ये गुरबत के मारे आ थोड़ा मारे आ इन्होंने रुजगार खुसे कोरोना च भी इन्होंने को आर्थिकता के साधन नहीं है जी चंगी शराब लै सकन एक कच्ची जी शराब है अलकोहल तो जी सब स्टैंडर्ड जो मैं जिक्र किया हूँ भी आ जी फड़ी गए मुछल पाण च होया बटाले होया जो भी होया जिथे जिथे घटना वापरिया ने वो एक नकली अलकोहल तो बनी है सस्ती अलकोहल तो बनी ने ये गरीब वर्ग जो लेंदा कोई शराब पींदा ते फिर सरकार ये हम दो चार दिन से रौला रुपा रहेगा ये फिर जो इन्हें सिवे ठंडे हो गए तो ना ही चर्चा ठंडी ठंडी हो जानी तो जी जांचों की गल कर पोलिटिकल पार्टियां गल गई आई होनी है रिस्पोंसिबल ठहराना चाहिए कि नहीं क्योंकि उन्होंने लैक ऑफ सुपरविजन करके इदा डेथ हुई जो इदा इलीगल शराब उत्थे चल रही थी। ये पहलों तो गल है जी के जी ये जरा पूरा एक नैक्सस पोलिटिकल पोलिटिशन का भावे सत्ता जा भावे सत्ता तो बहर ने पुलिस का पुलिस का वो जड़े के शराब वेचन वाले आ कढ़न वाले आ बका वेचन वाले आ एक तस्कर आ तेंतरी ये टुटना चाहिए ये टुटे ते फिर थोड़ा जा अगला जरा ना ये जो टुटेगा फिर जी पुलिस आ क्योंकि वो भी थोड़ी जी हो सकता इंडिपेंडेंट हो जाए या उन्हें ये लगे कि मैनू सियासी दबा नहीं होना या मैनू पैसे का लालच नहीं होना वो जरा टुटेगा तो वो करके फिर जो जिक्र की हाँ जी हाँ जी हाँ जी ऐसा विधायक होंगे डीएसपी होंगे वो भी एक नरम पैंदे आ उंज इहदे विच इसनूं सारा ही पता हुंदा कि किहड़े पिंड च आम तौर ते वेखो आ ब्यास जिहड़ा सतलुज आ हाँ जी जां साडा रावी दरिया एरिया तीन वड्डे आ घर सक्की नाले आ जां होर जिहड़े आ इहदे मंड आ बंडबेट एरिया जां होर जिहड़े इंज दे एरिए ने उत्थे बड़े वड्डे पद्धर ते शराब कढ़ी जांदी आ इतों तक कि रोपड़ का जो अपना खेत्र है पंजाब का वह गुआढ़ी जो सूबा नाल हिमाचल लगता
भी जो पंजाबी जो नशा शराब बेचण वाले तस्कर आ वह भी उत्थे शराब बकायदा कढ़ाते हैं। मैं एक तो पहले एक छोटे ही जे तुहानू उदाहरण दवांगा ठीक है। पुलिस का जरा ना ये रोल हैगा पुलिस के जेडे थाणिया के जेडे एस एच ओ डीएसपी तो घट डीएसपी वो जियो रैंक का उन्होंने जो हेठा होना चाहिए वो फिर हेठा जे अजकल एक जिमें सबका अकाली सरकार थी उन्होंने एक रियासत वंट दिता सिरे पंजाब नूं एक एम एल ए एक रियासत का राजा बना दिता गया तो डीएसपी भी वह एस एच ओ भी वो तीन तीन चार चार थाने भावे हम पिछले समय तोड़न की कोशिश की आ डीएसपी जुम्मे उठा जरूरी आ फिर थोड़ा जा खिचाई करेगा यदि जिम्मेवारी फिक्स होनी चाहिए आ जे नजायज शराब के धंधे करिए एक मैं छोटी जी बड़ी इंटरेस्टिंग घटना एक सांझ पाउनी पावगा दर्शकों क्योंकि देश विदेश साढ़े दर्शक ये जिहड़े पंजाबी अपने अपनी मेहनत के जिहड़े झंडे बुलंद करते भावें किसी भी खेत्र च आ देश विदेश जो रुजगार ली जाते नौकरियां ली जाते उन्हें पूरे झंडे कटे आ पिछले साल अगस्त की गल आ 2019 की कनेडा का शहर आ टोरंटो ब्रम्पटन आ ब्रम्पटन च भी उत्थे पंजाबियों ने जुगाड़ फिट कर लिया कि नजायज शराब किवें कढ़ी जाए उत्थे बकायदा जो नजायज करी सी ते पट्ठी सी वह ब्लास्ट हो गई वह ब्लास्ट होने नाल एक 6 साल बच्ची ते चार परिवार के जी जिहड़े आ जख्मी हो गए ते घर नूं अग लग ते उह घर नूं अग लगण करके गुआंढियां दे घर नूं वी सेक पहुंचिया। मेरा कहिंदा है कि पंजाबी जिहड़े आ अजे तक क्योंकि इन्हों की मानसिकता है। अच्छा एक लास्ट सवाल दसो मैनू पुरुषोत्तम जी ये जेड़े लोकी जद पता है जहरीली चीज या सही चीज नहीं इन्हां दी की बेलने जे बाह पाईओ भी इन्हां ने पीनी पीनी हैगी है। दूसरा ये जेड़े पंच सरपंच जां कोई सरकारां इन्हां नूं इदां दे जागरूकता जां एनजीओ हैगी अच्छियां जिहड़ियां संस्थावां काम करदियां इन्हां नूं जागरूकता मुहिम लई काम नहीं करदियां तुहाडे बॉर्डर इलाकियां विच ਜਿਵੇਂ ਆਪਣੇ ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਪੰਜਾਬ ਉਹਨਾਂ ਨੇ ਜਦੋਂ ਇੱਕ ਚੋਣ ਵਾਅਦਾ ਕੀਤਾ ਕਿ ਨਸ਼ਾ ਦਾ ਇੱਕ ਲੱਕ ਪੂਰਿਆ ਜਾਏਗਾ ਚਲੋ ਕੁਝ ਹੱਦ ਤੱਕ ਅੰਕੜੇ ਆਉਂਦੇ ਆ ਵਾਅਦੇ ਵੂਦੇ ਹੁੰਦੇ ਉਹਨਾਂ ਨੂੰ ਤਾਂ ਐਕਸਾਈਟ ਤੇ ਕਰ ਲਈਏ ਆਪਾਂ ਉਹ ਜਿਹੜੀ ਇਹ ਸੰਬੰਧ ਇਹ ਉਹਨਾਂ ਚਿਰ ਜਾਗਰੂਕਤਾ ਮੁਹਿੰਮ ਸਫਲ ਨਹੀਂ ਹੋ ਸਕਦੀ ਜਿੰਨਾ ਚਿਰ ਜਿਹੜੀ ਕਿ ਪੋਲੀਟੀਸ਼ੀਅਨ ਨੇ ਉਹਨਾਂ ਦੀ ਰਾਜਸੀ ਇੱਛਾ ਸ਼ਕਤੀ ਮਜ਼ਬੂਤ ਨਾ ਹੋਵੇਗੀ ਕਿ ਇਹ ਜਿਹੜੀ ਸਮਾਜਿਕ ਬੁਰਾਈ ਆ ਇਹ ਜਿਹੜਾ ਕੋਡ ਆ ਇਹਨੂੰ ਅਸੀਂ ਗਲੋਂ ਲਾਉਣਾ ਇਹ ਉਹ ਕਿਸ ਤਰ੍ਹਾਂ ਲੱਥੂਗਾ ਸਰਕਾਰ ਪੂਰੀ ਮਜ਼ਬੂਤ ਹੋਵੇ ਹੇਠਲੀ ਪਿੰਡ ਦੀ ਜਿਹੜੀ ਇਕਾਈ ਆ ਪੰਚਾਇਤ ਸਰਪੰਚ ਤੱਕ ਉਹਨਾਂ ਦੀਆਂ ਜ਼ਿੰਮੇਵਾਰੀਆਂ ਫਿਕਸ ਕਰ ਦਿੱਤੀਆਂ ਜਾਣ ਕਿ ਜੇ ਪਿੰਡ 'ਚ ਸ਼ਰਾਬ ਨਿਕਲੀ ਜਾਂ ਵਿਕੀ ਅਤੇ ਜੇ ਕੋਈ ਦੋਸ਼ੀ ਫੜਿਆ ਗਿਆ ਤਾਂ ਜਿਹੜਾ ਸਰਪੰਚ ਆ ਜਿਹੜੀ ਉੱਥੋਂ ਦੀ ਗ੍ਰਾਮ ਪੰਚਾਇਤ ਆ ਜਿਹੜੇ 7 ਮੈਂਬਰ ਆ 10 ਆ ਉਹ ਵੀ ਬਰਾਬਰ ਦੇ ਜ਼ਿੰਮੇਵਾਰ ਹੋਣਗੇ। ਇਹ ਜਾਗਰੂਕਤਾ ਨੂੰ ਪਤਾ ਹੁੰਦਾ ਹੈਗਾ ਕਿ ਕਿੱਥੋਂ ਆਉਂਦੀ ਹੈ ਤੇ ਕੌਣ ਖਰੀਦਦਾ ਤੇ ਕੌਣ ਵੇਚਦਾ ਹਰ ਪਿੰਡ ਵਾਲੇ ਨੂੰ ਪਤਾ ਹੁੰਦਾ ਇਹ ਪੱਧਰ ਤੇ ਸਾਰਿਆਂ ਨੂੰ ਪਤਾ ਹੁੰਦਾ। ਇਹਦੇ ਵਿੱਚ ਸਭ ਤੋਂ ਵੱਡਾ ਜਿਹੜਾ ਹੋ ਇੱਕ ਹੋਰ ਰੋਲ ਅਦਾ ਕਰ ਸਕਦਾ ਉਹ ਹੈਗਾ ਪੰਚਾਇਤੀ ਰਾਜ ਜਿਹੜਾ ਪੇਂਡੂ ਵਿਕਾਸ ਡਿਪਾਰਟਮੈਂਟ ਹੈ ਜਿਹਨੂੰ ਬੀ ਡੀ ਪੀ ਓ ਦਫ਼ਤਰ ਕਹੇ ਜਾਂਦੇ ਆ ਉਹਨਾਂ ਦੇ ਪੰਚਾਇਤ ਸੈਕਟਰੀ ਹੁੰਦੇ ਆ ਉਹ ਅਜਲਾਸ ਬੁਲਾਉਂਦੇ ਆ ਉਹ ਬਕਾਇਦਾ ਉਹਨਾਂ ਦੀਆਂ ਬਰਾਬਰ ਨਾਲ ਜ਼ਿੰਮੇਵਾਰੀਆਂ ਹੋਣ ਕਿਉਂਕਿ ਉਹਨੇ ਪਿੰਡ ਦਾ ਸਾਰਾ ਰਿਕਾਰਡ ਦੇਖਣਾ ਹੁੰਦਾ ਉਹਨਾਂ ਫਿਰ ਜਿੱਥੇ ਜਿਹੜਾ ਪਿੰਡ ਦਾ ਕੋਈ ਹੈਗਾ ਨੰਬਰਦਾਰ ਆ ਚੌਂਕੀਦਾਰ ਆ ਉਹਨੂੰ ਵੀ ਬਰਾਬਰ ਧਿਰ ਬਣਾਈ ਜਾਵੇ। ਇਹ ਮੇਰਾ ਕਹਿੰਦਾ ਜਾਗਰੂਕਤਾ ਮੁਹਿੰਮ ਵੱਲ ਜਾਣ ਦੀ ਲੋੜ ਆ ਜੇ ਪੰਜਾਬ ਦਾ ਜਿਵੇਂ ਕਿ ਮਿਸ਼ਨ ਫਤਿਹ ਕਰੋਨਾ ਤੋਂ ਇੱਕ ਆਪਾਂ ਹਾਸਲ ਕਰਨਾ ਚਾਹੁੰਦੇ ਹਾਂ ਪ੍ਰਸ਼ਾਸਨ ਲੱਗਾ ਕੈਪਟਨ ਅਮਰਿੰਦਰ ਸਿੰਘ ਸਰਕਾਰ ਲੱਗੀ ਆ ਜਦੋਂ ਜਦ ਕਰ ਰਹੀ ਆ ਪਰ ਉਹਨਾਂ ਨੂੰ ਹੇਠਲੇ ਪੱਧਰ 'ਤੇ ਜਿਹੜੀਆਂ ਅਜਿਹੀਆਂ ਸਮਾਜਿਕ ਬੁਰਾਈਆਂ ਨੇ ਕਿਉਂਕਿ ਉਹਨਾਂ ਦੇ ਜਦੋਂ ਅਕਾਲੀ ਭਾਜਪਾ ਸਰਕਾਰ ਸੀ ਪਿਛਲੇ ਸਮੇਂ 'ਚ ਉਦੋਂ ਇਹਨਾਂ ਦੇ ਕੌਮੀ ਨੇਤਾ ਰਾਹੁਲ ਗਾਂਧੀ ਆਏ ਉਹਨਾਂ ਨੇ ਕਿਹਾ ਕਿ ਪੰਜਾਬ 70% ਲੋਕ ਜਿਹੜੇ ਆ ਨਸ਼ੇ ਦੇ ਸੇਵਨ ਕਰਦੇ ਆ ਉਦੋਂ ਬੜੀ ਤਰਸੱਲੀ ਮੱਚੀ ਉਦੋਂ ਚਲੋ ਕਾਂਗਰਸ ਆ ਉਹਨਾਂ ਨੂੰ ਵੀ ਇਸ਼ੂ ਮਿਲਿਆ ਉਦੋਂ ਬੜੇ ਇਸ ਤਰ੍ਹਾਂ ਅੰਕੜੇ ਪੇਸ਼ ਕੀਤੇ ਜਾਂਦੇ ਰਹੇ। ਮੇਰਾ ਦੱਸਣ ਦਾ ਕਿ ਇਹ ਤਾਂ ਹੀ ਸਭ ਕੁਛ ਠੀਕ ਹੋ ਸਕਦਾ ਜੇਕਰ ਪ੍ਰਸ਼ਾਸਨ ਅਤੇ ਜਿਹੜੇ ਸਤਾ ਆ ਲੋਕ ਬੈਠੇ ਸਤਾ 'ਤੇ ਅਤੇ ਭਾਵੇਂ ਵਿਰੋਧੀ ਦਲ 'ਚ ਵੀ ਆ ਇਹਨਾਂ 'ਚ ਇੱਕ ਰਾਸ਼ਟਰੀ ਇੱਛਾ ਸ਼ਕਤੀ ਮਜ਼ਬੂਤ ਹੋਏਗੀ ਕਿ ਵੋਟ ਪਵੇ ਨਾ ਪਵੇ
ਅਸੀਂ ਇਹ ਪੰਜਾਬ ਨੂੰ ਨੀਟ ਐਂਡ ਕਲੀਨ ਕਰਨਾ ਅਤੇ ਮਿਸ਼ਨ ਫਤਿਹ ਆ ਜਿਵੇਂ ਕਰੋਨਾ ਤੋਂ ਕਰਨਾ ਉਂਝ ਹੀ ਸਮਾਜਿਕ ਬੁਰਾਈ ਨੂੰ ਕਰਨਾ ਤਾਂ ਇਹੀ ਕਰ ਸਕਦੇ ਆ। ਅਜੇ ਤੱਕ ਅਜਿਹਾ ਕੋਈ ਵੀ ਸੰਕੇਤ ਨਹੀਂ ਮਿਲ ਰਿਹਾ, ਪਰ ਸਭ ਜਿਹੜੀ ਤੁਸੀਂ ਗੱਲ ਕੀਤੀ ਆ ਕਿ ਜਾਗਰੂਕਤਾ ਮੁਹਿੰਮ ਅਜਿਹੀ ਕੋਈ ਨਹੀਂ। ਜੇਕਰ ਤੁਹਾਡੇ ਬਾਰਡਰ ਇਲਾਕਿਆਂ ਦੇ ਪੰਚਾਂ ਸਰਪੰਚਾਂ ਨੂੰ ਆਮ ਲੋਕਾਂ ਨੂੰ ਬਹੁਤ ਅਲਰਟ ਹੋਣਾ ਪਏਗਾ, ਐਟਲੀਸਟ ਕੋਈ ਇਲੀਗਲ ਜੇ ਕੋਈ ਕਰਦਾ ਹੈਗਾ ਐਟਲੀਸਟ ਉਹਦੇ ਤੋਂ ਫਰੀਦੋ ਨਾ। ਤੇ ਬੜੀ ਵਧੀਆ ਤੁਸੀਂ ਜਾਣਕਾਰੀ ਪੁਰਸ਼ੋਤਮ ਜੀ ਦਿੱਤੀ ਹੈਗੀ ਆ, ਮੈਨੂੰ ਉਮੀਦ ਆ ਕੁਛ ਨਾ ਕੁਛ ਲੋਕਾਂ ਦੇ ਜਿਹੜੇ ਦੇਖਣਗੇ ਕੁਛ ਨਾ ਕੁਛ ਅਸਰ ਜ਼ਰੂਰ ਪਏਗਾ। ਬਹੁਤ ਬਹੁਤ ਮਿਹਰਬਾਨੀ, ਧੰਨਵਾਦ, ਥੈਂਕ ਯੂ ਵੈਰੀ ਮੱਚ ਪੁਰਸ਼ੋਤਮ ਜੀ, ਥੈਂਕ ਯੂ, ਥੈਂਕ ਯੂ।